स्वागत करते हैं जी एक बार फिर आप सब दा अज दे रिलीजियस सेगमेंट विच। पिछले कुछ समय तो मेरे नाल साथ दे रहे ने कैप्टन यशपाल सिंह जी ते असी जपजी साहब दा विचार कर रहे हैं कि गुरु साहब सानू की उपदेश कर रहे हैं। आओ मुड़ तो तुहानू शामिल करते हैं ते जानकारी लैने कि गुरु साहब सानू गुरु नानक देव जी की कहिंदे ने जपजी साहब विच किहड़ी चीज़ां नू सानू समझण दी लोड़ है ताकि रोज़ जदों असीं पाठ करिए तो बार बार वो चीज़ दृढ़ हो जाए अते साडे चों समा जाए। स्वागत करते हैं कैप्टन यशपाल सिंह जी दा। जी जी वाहिगुरू जी का खालसा वाहिगुरू जी की फतेह जी। सो लास्ट टाइम असीं गलबात कर रहे सी जी हुक्म दी जो गल कर रहे सी बड़ा ही स्पष्ट तौर उत्ते हैगा कि हुक्म नूं असीं समझना है जदों वो हुक्म दी सोच साडे च समा जाएगी तां साडा जीवन जिहड़ा बड़ा आसान हो जाएगा, सानूं जीवन दा मकसद पता लग जाएगा, फिर वह वैर विरोध या चिंता जां डिप्रेशन ये चीज़ां साडे तों खत्म हो जाएगी। राइट, अगे की कहिंदे जी गुरु साहब? अगे जिदां हुण अपने प्रचलित सीगा हिंदुस्तान विच इक सोच जिहड़े कहिंदे सी कि एक देवता ने सृष्टि बनाई है, दूजा देवता उनू पालदा है, तीजा देवता उनू मतलब कि नाश कर दिंदा जी। गुरु साहब ने इस चीज़ नू खंडन किया, पर कई बार असं आउट ऑफ कॉन्टेक्स्ट पढ़ते हैं, कई बार कहते देखो जी जपजी साहब च लिखा गुरु साहब ने एका माई जुगत व्याई तीन चेले परवान एक संसारी भंडारी कलाई दीवान, ते गुरु साहब ने ब्रह्मा विष्णु महेश दी जिक्र किया। पर असल विच गुरु साहब जो पहले प्रचलित गल है उहदा जिक्र करते हैं, फिर अगली पंक्तियों च उस चीज़ को नकार देने उहदा खंडन करते हैं। एका माई, इत्थे माई का मतलब माया, जो अपना वेद धर्म से या पंडतों का उन्होंने यह कहा कि जिहड़ा परमात्मा वखरा है तो माया वखरा है जी, कि जिहड़ी सृष्टि है भी अनादि है, मतलब सृष्टि मुड़ तो हैगी जी। पर गुरु साहब ने इस चीज़ को बिल्कुल रद्द किया जी। गुरु साहब कहते भी जिहड़ा परमात्मा सूखम तो ही सारा अपने आप स्थूल बनया, दो वखरे वखरे ने, डिकोटोमी जिहड़ी है ना डिविसिवनेस बनी रहिंदी है। गुरु साहब कहिंदे जय जब देखो तब सब कुछ मूल, नानक सो सूखम सो ही स्थूल, परमात्मा ही सूखम है, परमात्मा आप ही स्थूल है। ठीक। सो उन्होंने कहा एका मई जुगत व्याई, भी लोगों ने यह किया है कि जी माया सी वो किसी जुगत के नाल उन्होंने तरीके के नाल उन्होंने अपनी कहानी बनाई हुई है। व्याई का मतलब प्रसूति गई, जिसलिए मैं संगत में व्याई का कि मतलब कहते व्याई गई कि मैरिड, यह मतलब व्याई हैगा, हाहा नहीं हैगा, ऐड़ा हैगा जी। व्याई का मतलब प्रसूति गई, हरियाणवी बोली हैगी है, जिवें मज कोई कट्टा या कट्टी देवे जी वो उत्थे हल भी बोलते हैं, आज मारे घर भैंस व्याई है कि उन्हें मज ने कट्टा दिता ओके जो सू पे। तो कहते माया ने तीन तीन चेले परवान तीन पुत्रों को जन्म दिता जी, प्रसूति गई। तो तीन पुत्र कड़े ने ब्रह्मा विष्णु महेश। सो कहिंदे एक संसारी एक संसार बनांदा, एक भंडारी भंडारे दिंदा, ते एक लाई दीवान एक कोट जिहड़ा लगांदा जी। हुण गुरु साहिब कहिंदे ने नहीं, इस तरह नहीं है, जिव ते सुभाव है ते विच चलदा, जिव होवे फरमान, जिव होवे फरमान, फरमान जिवें उहदा हुक्म चलदा। कहिंदे हुक्मी हुक्म चलाए राह, हुक्मी दा हुक्म इह सिस्टम जिहड़ा बन गया, जिवें कहिंदे कैनेडा विच सिस्टम सरकार बड़ी वधिया चल रही है, राइट, एवरीथिंग इज़ यू नो मूविंग परफेक्टली, राइट, कोई प्रॉब्लम नहीं हैगी, हर बंदा लॉ नूं फॉलो करदा है, ਜਿਹੜਾ ਲਾਅ ਨੂੰ ਫੋਲੋ ਨਹੀਂ ਕਰਦਾ ਉਹਨੂੰ ਇਹ ਫਾਈਨ ਲੱਗ ਜਾਂਦਾ। ਠੀਕ। ਸੋ ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਬੇਪਰਵਾਹ, ਅਤੇ ਪਰਮਾਤਮਾ ਇਹ ਸ੍ਰਿਸ਼ਟੀ ਬਣਾ ਕੇ ਹੁਕਮ ਚਲਾ ਕੇ ਬੜਾ ਖੁਸ਼ ਹੈਗਾ, ਉਹ ਕੋਈ ਚਿੰਤਿਤ ਜਾਂ ਕਿਸੇ ਟੈਨਸ਼ਨ 'ਚ ਨਹੀਂ ਹੈਗਾ, ਬੇਪਰਵਾਹ, ਉਹ ਇੰਨਾ ਸਮਰੱਥ ਹੈ ਕਿ ਇੰਨਾ ਵੱਡਾ ਬ੍ਰਹਿਮੰਡ ਉਹਨੇ ਸਿਸਟਮ 'ਚ ਇੰਨਾ ਪਰਫੈਕਟ ਚਲਾ ਰਿਹਾ ਕਿ ਉਹਨੂੰ ਬਿਲਕੁਲ ਵੀ ਖੇਚਲ ਜਾਂ ਉਚੇਚ ਜਾਂ ਸੋਚਣਾ ਨਹੀਂ ਪੈਂਦਾ। ਰਾਈਟ। ਸੋ ਗੁਰੂ ਸਾਹਿਬ ਕਹਿੰਦੇ ਜਿਵ ਤੇ ਸੁਭਾਵ ਹੈ ਤਿਵੇਂ ਚਲਾਵੇ, ਭਾਈ ਇਸ ਤਰ੍ਹਾਂ ਨਹੀਂ ਹੁੰਦਾ, ਇਹ ਬ੍ਰਹਮਾ ਵਿਸ਼ਨੂੰ ਮਹੇਸ਼ ਜਾਤ ਕੁਛ ਨਹੀਂ ਹੈਗਾ, ਜਿਵੇਂ ਪਰਮਾਤਮਾ ਨੂੰ ਪਾਉਂਦਾ ਹੈ ਉਹੀ ਸ੍ਰਿਸ਼ਟੀ ਚੱਲਦੀ ਹੈ, ਠੀਕ, ਜਿਵ ਹੋਵੇ ਫੁਰਮਾਨ ਅਤੇ ਜਿਵੇਂ ਉਹਦਾ ਹੁਕਮ ਹੁੰਦਾ। ਫਿਰ ਕਹਿੰਦੇ ਵੱਡੀ ਜਿਹੜੀ ਹੈਰਾਨੀ ਦੀ ਗੱਲ ਹੈਗੀ ਹੈ, ਜਿਹੜਾ ਬੜਾ ਬੜਾ ਵਿਡਾਨ, ਵਿਡਾਨ ਹੁੰਦਾ ਕਿ ਔਸਮ, ਯੂ ਨੋ ਸਮਥਿੰਗ ਵੈਰੀ ਵੈਰੀ ਅਚੰਭਵ, ਅਚੰਭਵ ਹੈਗੀ ਹੈ, ਬਿਸਮਾਦੀ ਹੈਗੀ ਹੈ, ਉਹ ਕਹਿੰਦੀ ਉਹ ਵੇਖਿਆ ਉਹਨਾਂ ਨਦਰ ਨਾ ਆਵੇ, ਇਹ ਤਾਂ ਕਮਾਲ ਦੀ ਗੱਲ ਹੈ, ਉਹ ਸਾਰਿਆਂ ਨੂੰ ਵੇਖ ਰਿਹਾ। ਔਰ ਮੈਂ ਦੇਖਦਾ ਜਿਹੜੇ ਬਾਣੀ ਪੜ੍ਹਦੇ ਹਾਂ ਤਾਂ ਇੱਕ ਅਜੀਬ ਜਿਹੀ ਵਿਸਮਾਦ ਅਵਸਥਾ ਹੁੰਦੀ ਹੈ, ਕਹਿੰਦੇ ਚਿੱਤ ਹੈ ਅੰਦਰ ਸਭ ਕੋ, ਪਰਮਾਤਮਾ ਦੇ ਚਿੱਤ ਦੇ ਅੰਦਰ ਹਰ ਕੋਈ ਹੈ, ਨਿੱਕੇ ਤੋਂ ਨਿੱਕੇ ਕੀੜਾ, ਕੋਈ ਬੂਟਾ, ਕੋਈ ਘਾਹ ਦਾ ਤਿਨਕਾ, ਇਸ ਬ੍ਰਹਿਮੰਡ ਵਿੱਚ ਕੋਈ ਕਣ ਐਸਾ ਨਹੀਂ ਹੈ ਜਿਹੜਾ ਪਰਮਾਤਮਾ ਦੀ ਧਿਆਨ ਵਿੱਚ ਨਹੀਂ ਹੈਗਾ। ਚਿੱਤ ਹੈ ਅੰਦਰ ਸਭ ਕੋ, ਵੇਖ ਨਦਰੀ ਹੇਠ ਚਲਾਏਗਾ, ਅਤੇ ਆਪਣੀ ਕਿਰਪਾ ਭਰੀ ਦ੍ਰਿਸ਼ਟੀ ਦੇ ਨਾਲ ਇਹ ਸਾਰੀ ਸ੍ਰਿਸ਼ਟੀ ਨੂੰ ਬੜਾ ਸੋਹਣੇ ਢੰਗ ਨਾਲ ਚਲਾ ਰਿਹਾ ਜੀ। ਸੋ ਕਹਿੰਦੇ ਜਿਵ ਹੋਵੇ ਫਰਮਾਨ, ਜਿਵ ਤੇ ਸੁਭਾਵ ਹੈ ਤਿਵੇਂ ਚਲਾਓ, ਜੇ ਹੋਵੇ ਫਰਮਾਨ ਉਹ ਵੇਖਿਆ ਉਹਨਾਂ ਨਦਰ ਨਾ ਆਵੇ, ਬਹੁਤਾ ਇਹ ਵਿਡਾਣ। ਅਤੇ ਗੁਰੂ ਸਾਹਿਬ ਕਹਿੰਦੇ ਆਦੇਸ਼ ਦਿਸੇ, ਆਦੇਸ਼, ਆਦੇਸ਼ ਹੁੰਦਾ ਪ੍ਰਣਾਮ, ਕਹਿੰਦਾ ਮੇਰਾ ਪ੍ਰਣਾਮ, ਮੇਰੀ ਸੈਲਿਊਟੇਸ਼ਨ, ਮੇਰਾ ਜੋ ਨਮਸਕਾਰ ਹੈ ਉਸ ਪਰਮਾਤਮਾ ਨੂੰ ਹੀ ਹੈ, ਆਦ ਜੋ ਸ਼ੁਰੂ ਤੋਂ ਸੀਗਾ, ਅਨਿਲ, ਅਨਿਲ ਜੇ 'ਤੇ ਕੋਈ ਦਾਗ ਨਹੀਂ ਹੈਗਾ, ਜਿਹ 'ਚ ਕੋਈ ਇਮਪਰਫੈਕਸ਼ਨ ਨਹੀਂ ਹੈਗੀ, ਕੋਈ ਸ਼ੋਰਟਕਮਿੰਗ ਨਹੀਂ ਹੈਗੀ, ਅਨਿਲ ਅਨਾਹਤ, ਅਨਾਹਤ ਮੈਂ
अविनाशी जो कभी नाश होने वाला नहीं है, जुग जुग एक वेस। हम देखो युगों की गल भी इतने क्लीयर हो जाती है, राइट। ऐ नहीं कि सतयुग में रब होर सी, त्रेता में होर सी, होर सी, या धर्म का रस्ता होर सी, कहते युग युग एक वेस। सारे युगों में उस परमात्मा का एक ही रस्ता है, उदों भी हुक्म रजाई चलना सी, अज भी हुक्म रजाई चलना जी। सो गुरु साहब इदा समझाते हैं भी भाई है देवी देवत्या के चक्करों में ना पवो, वो परमात्मा ही सृष्टि बनाता है, परमात्मा ही सृष्टि पालता है, तो परमात्मा ही अपने हुक्म सृष्टि का नाश करता है। उपत परलो शब्दे हो गए, शब्द मीनस वो हुक्म के नाल उत्पत्ति, तो परलो जी परमात्मा के हुक्म नाल ही होंगी है जी। इस तो अगे असं चलीए दाता, हूँ सारे साडे बंदे नहीं बड़ा लोड़ा है, बोली मैं कहना जानवरों की लोड़ा तो बहुत घट है, मनुख दी लोड़ा बहुत ज़्यादा ने, लोड़ा वधी जा रही ने, राइट। तो वो लोड़ा के लालच में, तो जड़ियाँ चीज़ा उन्होंने खुश जाने के डर असी बड़े सारे रस्ते लभ लें, फेंग शुई वास्तु, फिर मूर्ति के नग, देवी देवते, नज़र बट्टू। नज़र बट्टू इस करके लिया भी घर इन्ना महंगा बनाया भी इन कुछ गड़बड़ ना हो जाए, राइट। या बंदा या जो साडे संगी साथी उन्होंने मोह हुंदा है वह कोई बीमार ना हो जाए, उन्होंने कोई सट ना लग जाए। सो गुरु साहब इत्थे समझाते हैं कि भाई फिक्र ना करो, जिस परमात्मा ने सृष्टि बनाई है ना वह पाल भी रहा, कहने दिन दा दे लैंदे थक पाए, ठीक। वो देने वाला परमात्मा दिंदा, लैन वाले थक जाते हैं, राइट। तुसी सोचो साडा पिता भी इस जगत में आया, पिता का पिता भी, वह पिता भी, वह पिता भी, वह पिता भी, उन्होंने भी कि इस चीज़ का अपनी अन्न पदार्थ खाधा होगा, कि भोगया कि खपता होगा, और किन्ने मिलियनस बिलियनस ईयरस तो कहते धरती चल रही है, ठीक। पर परमात्मा के भंडारे अखुट है, कहने दिन का दे लेंदे थक पाए, जुगा जुगंतर खाई खाई, असं जुगा जुगा तो खाते आ रहे हैं। सो गुरु साहब कहते हे भाई तू इस गल की फिक्र ना कर, तू उस परमात्मा से जरा अपना यकीन भरोसा रख। देखो ऐ भावें तुम इनू साइकोलॉजिकली या साइंटिफिकली भी एक्सप्लेन करने की कोशिश करो, एक बंद माइंडसैट बन जाए तो कि हल्का फुल्का वो परफॉर्मेंस वैसे ही बड़ी बढ़ जाएगी। एब्सोल्युटली एक बंदा मान लो ए गल समझ की भी हैगी है, जो तुम इनू अगर जस्टिफाई भी करना चाहो, एक बंदा बिल्कुल निश्चिंत होकर काम करे जी, तो जिड़े काम से लगा हो परफॉर्मेंस तो वो कितनी वधिया हो जाएगी, तो वो सारे जो काम ने वो बड़े सोहने, वो सेहत ही वधिया हो जाएगी, वो माइंडसैट ही वधिया हो जाएगा, वो ज़्यादा वधिया काम कर सकेगा, तो जोड़ा चिंता में रहेगा उन्होंने नींद भी नहीं आएगी, रोग भी लगनगे, राइट। वो सवेरे काम के वेले फिर उन्होंने नींद भी आएगी या होर प्रॉब्लम भी होएगी जी। सो असी देखते हैं अगर गुरा एक देह बुझाई सबना जिया कह दाता, मैं कहना यह गल असी यह गल लिख के लानी चाहिए अजकल, तो असी दाते तो बड़े बनाए हुए हैं, देवी देवते तो छोड़ो दुनिया भी दाते, किसी ने MLA नू दाता बनाया होया, किसी ने MP नू बनाया होया, किसी ने अपने किसी लीडर नू बनाया होया जी, तो यह जड़े है गुरु साहब कहते ददा दाता एक है, ठीक, सबको देवनहार, राइट। तो गुरु साहब कहते गुरा एक देह बुझाई सबना जिया का एक दाता सो है, सारे जीवों का दाता एक अकाल पुरख वाहेगुरु ही है। किसी पंडित नू किसी देवी देवते नू, पंडित ने दाते भी अलग अलग चीज़ों के अलग अलग देवी देवते बनाते, विद्या की दाती वो सरस्वती हैगी है, पैसे की कोई लक्ष्मी हैगी है, या खजाने का दर्ब जड़ा वह कोई कुबेर हैगा, काम शुरू करने कोई होर हैगा, तो मतलब यह गुरु साहब कहते नहीं, वो वाहेगुरु सर्व कला भरपूर है, साचे साहेबा क्या नहीं करते, घटता तेरा सब कुछ है, जिस देह सुखाए। सो जोत को मंगता है जो दी शरण आंदा उन्हें सब चीज़ की प्राप्ति हो जाती है, मन्ने नानक भावे ना पिख। गुरबाणी से मैं वो उस विषय लैके ऑडियंस में सांझे कर रहे हैं जी, मन्ने जिहड़ा मनुख गुरु की गल नूं मन लैंदा है, सुन लैंदा है, मन्ने मन्ने भावे ना पिख, भावे मीनस भटकना, पिख मैंने पिख्या, उस मनुख की मोहताजी खत्म हो जाती है, ठीक। वो फिर दर दर ते अपनी लोड़ां लई इधर उधर नहीं भटकता, पिख वो पिख्या विच नहीं पैंदा, ठीक। उहदी भटकना मुक जाती है, उन्हों उदिया सारिया लोड़ा उस अकाल पुरख वाहगुरु के दर तो ही उदिया पूरिया हो जाए, वो कितने इधर उधर नहीं जाता, वह नहीं कहता जी मैं वीज़ा लवाना है तो मैं फलाने पीर की दरगाह से चलना, या मेरे घर मुंडा नहीं होता तो मैं फलाने बाबे से चलना जी, या मेरे घर ए नहीं प्रॉ ए प्रॉब्लम हैगी है इस हाल लिए मैं इतने चलना जी, वो फिर इदा का चक्कर में बिल्कुल नहीं पता, वो कहते मन्ने मग न चलै पंथ, मन्ने धर्म सेती संबंध, वो मग तो मग मैंने मार्ग तो पंथ, वो फिर पगडंडियां ते वख वख रावां ते नहीं जांदा, उहदा धर्म दे नाल संबंध बन जांदा है, मन्ने धर्म सेती सेती मैंने नाल, उहदा जिहड़ा लिंक हैगा उहदा जिहड़ा संबंध है धर्म नाल जुड़ जांदा है। जे धर्म किहड़ा हैगा, सगल धर्म में श्रेष्ठ धर्म हर को नाम जप निर्मल करो, बिल्कुल। यानी जी एक छोटी जी ब्रेक, वापस आके गुरु साहब सानू की उपदेश करने जपजी साहब जिसनू अगे चलावांगे इस ब्रेक तो बाद।
ਕੀ ਤੁਸੀਂ ਕਰਜ਼ੇ ਦੇ ਬੋਝ ਹੇਠ ਦੱਬੇ ਹੋ, ਸਮਝ ਨਹੀਂ ਆਉਂਦਾ ਕੀ ਕਰੋ? ਫਾਈਨੈਂਸ਼ੀਅਲ ਪ੍ਰੋਬਲਮਸ ਤੁਹਾਡੀ ਫੈਮਿਲੀ ਲਾਈਫ ਦੇ ਉੱਤੇ ਮਾੜਾ ਅਸਰ ਪਾ ਸਕਦੀਆਂ ਹਨ। ਜੇ ਤੁਸੀਂ ਇਸ ਮੁਸ਼ਕਲ 'ਚ ਹੋ ਤਾਂ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ। ਅਸੀਂ ਤੁਹਾਡੇ ਕਰਜ਼ੇ ਨੂੰ ਵੱਧ ਤੋਂ ਵੱਧ ਕਢਾ ਕੇ ਰਹਿੰਦੀ ਰਕਮ ਨੂੰ ਇੰਟਰਸਟ ਫ੍ਰੀ ਕਿਸ਼ਤਾਂ 'ਚ ਬਦਲ ਸਕਦੇ ਹਾਂ। ਅਸੀਂ ਤੁਹਾਨੂੰ ਕਰਜ਼ੇ ਤੋਂ ਮੁਕਤ ਕਰਾ ਕੇ ਨਵੀਂ ਜ਼ਿੰਦਗੀ ਜੀਣ ਵਿੱਚ ਤੁਹਾਡੀ ਮਦਦ ਕਰ ਸਕਦੇ ਹਾਂ। 1-866-790-8984 Business Solutions, ਤੁਹਾਡੀ ਪਰੇਸ਼ਾਨੀ ਵਿੱਚ ਤੁਹਾਡਾ ਸਾਥੀ। ਸੋ ਸਵਾਗਤ ਹੈ ਜੀ ਇੱਕ ਵਾਰ ਫਿਰ ਆਪ ਸਭ ਦਾ ਬ੍ਰੇਕ ਤੋਂ ਬਾਅਦ। ਕੈਪਟਨ ਯਸ਼ਪਾਲ ਸਿੰਘ ਜੀ ਸਾਂਝ ਪਾ ਰਹੇ ਨੇ ਜਪਜੀ ਸਾਹਿਬ ਵਿੱਚ ਸਾਨੂੰ ਕੀ ਉਪਦੇਸ਼ ਮਿਲਦਾ ਹੈ, ਆਓ ਹੋਰ ਇਨਫੋਰਮੇਸ਼ਨ ਲੈਂਦੇ ਹਾਂ ਜੀ। ਕੈਪਟਨ ਸਾਹਿਬ, ਅਸੀਂ ਉਹ ਪਰਮਾਤਮਾ ਦੀ ਇੱਕ ਦਾਤਾ ਆਉਣ ਦੀ ਗੱਲ ਕਰ ਰਹੇ ਸੀ ਜੀ, ਅਤੇ ਉਹ ਗੁਰੂ ਸਾਹਿਬ ਨੇ ਬਾਣੀ ਵਿੱਚ ਇਸ ਗੱਲ ਨੂੰ ਵਾਰ ਵਾਰ ਦ੍ਰਿੜ ਕੀਤਾ ਕਿ ਅਵੇ ਤਵੇ ਕੀ ਚਾਕਰੀ ਅੰਦਰ ਕਹਿ ਪਾਵੇ, ਵੀ ਡੂ ਨੋਟ ਸਰਵ ਐਵਰੀ ਡਿਕ ਟੋਮ ਐਂਡ ਹੈਰੀ, ਰਾਈਟ, ਵੀ ਹਰ ਜਣੇ ਖਣੇ ਦੀ ਸੇਵਾ ਚਾਕਰੀ ਨਾ ਕਰੋ, ਚਾਕਰੀ ਕਰਨੀ ਤਾਂ ਸਿਰਫ ਇੱਕ ਅਕਾਲ ਪੁਰਖ ਦੀ ਕਰੋ। ਸਾਹਿਬ ਮੇਰਾ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਹੈ। ਜਪਜੀ ਸਾਹਿਬ ਜੀ, ਗੁਰੂ ਸਾਹਿਬ ਕਹਿੰਦੇ ਨੇ ਕਿ ਪਰਮਾਤਮਾ ਇੰਨਾ ਬਖਸ਼ੰਦ ਹੈ ਕਿ ਉਹਦੀ ਇਸ ਬਖਸ਼ਿਸ਼ ਨੂੰ ਕਿਸੇ ਲੇਖੇ ਵਿੱਚ ਮਾਪਦੰਡ ਵਿੱਚ ਨਹੀਂ ਲਿਆ ਜਾ ਸਕਦਾ। ਕਹਿੰਦੇ ਬਹੁਤਾ ਕਰਮ ਲਿਖਿਆ ਨਾ ਜਾਵੇ, ਕਰਮ ਮੈਨੇ ਬਖਸ਼ਿਸ਼, ਉਹਦੀ ਬਖਸ਼ਿਸ਼ ਇੰਨੀ ਵੱਡੀ ਹੈ, ਇੰਨੀ ਜ਼ਿਆਦਾ ਹੈ ਕਿ ਉਹਨੂੰ ਕਿਸੇ ਵੀ ਅਕਾਊਂਟ ਵਿੱਚ ਲੇਖੇ ਵਿੱਚ ਨਹੀਂ ਲਿਆ ਜਾ ਸਕਦਾ, ਉਹ ਇੰਨੀ ਬੇਅੰਤ ਹੈਗੀ ਹੈ। ਫਿਰ ਅੱਗੇ ਕਹਿੰਦੇ ਨੇ ਵੱਡਾ ਦਾਤਾ ਤਿਲ ਨਾ ਤਮਾਏ, ਠੀਕ, ਤਮਾ ਹੁੰਦੀ ਹੈ ਇੱਛਾ, ਤ੍ਰਿਸ਼ਨਾ। ਉਹ ਪਰਮਾਤਮਾ ਇੰਨਾ ਮਹਾਨ ਹੈ, ਇੰਨਾ ਵੱਡਾ ਹੈ ਕਿ ਇੰਨਾ ਕੁਛ ਦਿੰਦਾ, ਇੰਨਾ ਵੱਡਾ ਦਾਤਾ ਹੈ, ਅਤੇ ਉਹਦੇ ਰਿਟਰਨ ਵਿੱਚ ਉਹਨੂੰ ਰੱਤੀ ਮਾਤਰ ਤਿਲ ਜਿੰਨੀ ਵੀ ਤਮਾ ਨਹੀਂ ਕਿ ਇਹਦੇ ਬਾਰੇ ਮੈਨੂੰ ਕੋਈ ਥੈਂਕ ਯੂ ਹੀ ਕਵੇ। ਹੁਣ ਤਾਂ ਦੋ ਚੀਜ਼ਾਂ ਆਉਂਦੀਆਂ ਨੇ ਜੀ, ਇੱਕ ਗੱਲ ਤਾਂ ਦਾਤਾ ਦੀ ਗੱਲ ਕੀਤੀ, ਅੱਜ ਅਸੀਂ ਦਾਤੇ ਬਹੁਤ ਬਣਾ ਲਏ, ਤੁਸੀਂ ਕਿਹਾ ਗੁਰੂ ਸਾਹਿਬ ਕਹਿੰਦੇ ਨੇ ਦਾਤੇ ਨਾ ਬਣਾਓ, ਸਿਰਫ ਇੱਕ ਪਰਮਾਤਮਾ 'ਚ ਵਿਸ਼ਵਾਸ ਰੱਖੋ। ਹਾਂਜੀ, ਅੱਜ ਮੈਂ ਹਰ ਥਾਂ 'ਤੇ ਜਾ ਕੇ ਮੱਥਾ ਟੇਕਣਾ ਚਾਹੁੰਦਾ, ਕਿਉਂਕਿ ਜਿੱਥੋਂ ਮੇਰੀ ਕੋਈ ਪੂਰਤੀ ਹੋ ਜਾਏ ਸਾਈਕੋਲੋਜੀਕਲੀ, ਮੈਂ ਸਮਝਦਾ ਮੈਨੂੰ ਉੱਥੋਂ ਹੀ ਇਹ ਮੇਰੀ ਮਨੋਕਾਮਨਾ ਪੂਰੀ ਹੋਈ ਹੈ। ਅਤੇ ਮਨੋਕਾਮਨਾ ਪੂਰੀ ਕਰਨ ਵਾਸਤੇ ਮੈਂ ਕਈ ਥਾਵਾਂ 'ਤੇ ਜਾਂਦਾ, ਅਤੇ ਜੇਕਰ ਇਸ ਦੇ ਉੱਤੇ ਕੋਈ ਗੱਲਬਾਤ ਹੋਈ ਤਾਂ ਕਿਹਾ ਜਾਂਦਾ ਕੀ ਮਾੜਾ ਕੀ ਹੈ, ਜੇਕਰ ਮੈਂ ਜਾ ਕੇ ਕਿਤੇ ਮੱਥਾ ਟੇਕ ਵੀ ਲਿਆ ਤਾਂ ਕੀ ਫਰਕ ਪੈ ਗਿਆ। ਜਠੇਰਿਆਂ ਦੀ ਗੱਲ ਕਰ ਲਓ ਤੁਸੀਂ, ਉਹ ਅੱਜ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਪ੍ਰਫੁੱਲਿਤ ਹੋ ਰਹੇ ਨੇ, ਬਾਬੇ ਦੇਖ ਲਓ ਤੁਸੀਂ ਕਿਸ ਤਰ੍ਹਾਂ, 12,000 ਪਿੰਡ ਨੇ, ਉਸ ਤੋਂ ਬਾਅਦ ਸਾਡੇ ਕੋਲ ਬਾਬੇ ਆ ਗਏ ਨੇ ਪੰਜਾਬ ਦੇ ਵਿੱਚ। ਇਸੇ ਤਰੀਕੇ ਨਾਲ ਇਹ ਸੋਚ ਜੋ ਹੈ, ਜਪਜੀ ਸਾਹਿਬ ਵੀ ਮੈਂ ਪੜ੍ਹ ਰਿਹਾ, ਬਿਲਕੁਲ ਰੋਜ਼ ਪੜ੍ਹ ਰਿਹਾ, ਲੇਕਿਨ ਉਸਦੇ ਨਾਲ ਨਾਲ ਮੈਂ ਬਾਕੀਆਂ ਥਾਵਾਂ 'ਤੇ ਵੀ ਜਾ ਕੇ ਮੇਰੀ ਆਸਥਾ ਜਿਹੜੀ ਹੈ ਉਹ ਯੂ ਨੋ ਹੈਗੀ ਹੈ, ਅਤੇ ਮੈਂ ਹਰ ਪਾਸੇ ਜਿਹਨੂੰ ਕਹਿੰਦੇ ਜੀ ਹਰ ਚੀਜ਼ ਹਰ ਨੂੰ ਖੁਸ਼ ਕਰਨਾ ਚਾਹੁੰਦਾ, ਉਹ ਮੇਰੀ ਇੱਕ ਬਿਰਤੀ ਬਣਦੀ ਜਾ ਰਹੀ ਹੈ, ਇਹਨੂੰ ਕਿਵੇਂ ਸਮਾਪਤ ਕਰਨਾ? ਇਹਦੇ ਲਈ ਤਾਂ ਦੇਖੋ ਜੀ, ਥੋੜ੍ਹੀ ਬਹੁਤ ਆਤਮਿਕ ਦ੍ਰਿੜਤਾ ਤਾਂ ਲਿਆਉਣੀ ਹੀ ਪਏਗੀ। ਜਦੋਂ ਤੱਕ ਅਸੀਂ ਚਾਹੁੰਦੇ ਹਾਂ ਕਿ ਵੀ ਉਹ ਜਿਵੇਂ ਇੱਕ ਖਾਣ ਹੈ ਨਾ, ਵੀ ਸ਼ੈਤਾਨ ਦੇ ਨਾਲ ਵੀ ਬਣੀ ਰਹੇ ਅਤੇ ਖੁਦਾ ਵੀ ਨਾਰਾਜ਼ ਨਾ ਹੋ ਜਾਏ, ਅਤੇ ਉਹ ਦੋ ਬੇੜੀਆਂ 'ਚ ਪੈਰ ਰੱਖਣ ਵਾਲੀ ਗੱਲ ਹੀ ਹੈਗੀ ਜੀ। ਅਸਲ ਵਿੱਚ ਗੁਰਬਾਣੀ ਚਾਹੁੰਦਾ ਕਿ ਭਗਤਾਂ ਅਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਜਿਹੜਾ ਭਗਤੀ ਦਾ ਰਸਤਾ ਹੈ ਹੈ ਤਾਂ ਕਈ ਲੋਕ ਇਸ ਚੀਜ਼ ਨੂੰ ਮਤਲਬ ਕਿ ਉਹਨਾਂ ਉਹ ਇਸ ਚੀਜ਼ ਨੂੰ ਮਤਲਬ ਕਿ ਫਿਰ ਨਾ ਕਹਿੰਦੇ ਵੀ ਇਹ ਦੁਨੀਆਂ ਦੇ ਨਾਲ ਨਹੀਂ ਚੱਲਦਾ, ਅਤੇ ਰਸਤਾ ਤਾਂ ਵੱਖਰਾ ਹੀ ਹੈ ਜੀ। ਅਤੇ ਜੇ ਅਸੀਂ ਗੁਰੂ ਦੀ ਖੁਸ਼ੀ ਪ੍ਰਾਪਤ ਕਰਨੀ ਹੈ ਤਾਂ ਸਾਨੂੰ ਦੁਨੀਆਂ ਤੋਂ ਨਾਲ ਫਿਰ ਆਪਣੀ ਤੋੜਨਾ ਹੀ ਪਏਗਾ। ਇਹ ਸਿਰਫ ਮੈਂ ਸਮਝਦਾ ਕਿ ਸੰਗਤ ਦੇ ਅਗੇਨ ਮੈਂ ਸਮਝਦਾ ਕਿ ਇਹਦੇ ਵਿੱਚ ਨਾ ਅਸੀਂ ਪ੍ਰਚਾਰ ਨਹੀਂ ਠੀਕ ਤਰ੍ਹਾਂ ਕਰ ਪਾ ਰਹੇ ਜੀ। ਪ੍ਰਚਾਰ ਵੀ ਜਿਹੜੀ ਇਹਨੂੰ ਇਸ ਤਰ੍ਹਾਂ ਐਗਜ਼ਾਮਪਲ ਹੀ ਲਿਆ ਜਾ ਰਿਹਾ ਕਿ ਜਿਹੜਾ ਕੋਈ ਸਕੂਲ ਹੋਵੇ ਅਤੇ ਸਕੂਲ ਦੇ ਟੀਚਰ ਜਿਹੜੇ ਨੇ ਨਾ, ਉਹ ਸਟੂਡੈਂਟ ਕੋਲ ਪੁੱਛ ਕੇ ਪੜ੍ਹਾਉਣ ਕਿ ਅੱਜ ਤੁਸੀਂ ਪੜ੍ਹਨਾ ਜਾਂ ਨਹੀਂ ਪੜ੍ਹਨਾ ਜੀ, ਜਾਂ ਅੱਜ ਤੁਸੀਂ ਕੀ ਪੜ੍ਹਨਾ, ਅਤੇ ਨੈਚੁਰਲੀ ਉਹ ਸਕੂਲ ਕਿਵੇਂ ਤਰੱਕੀ ਕਰੇਗਾ ਜੀ। ਕਿਉਂਕਿ ਸਟੂਡੈਂਟ ਇਹੀ ਕਹਿਣਗੇ ਵੀ ਸਾਨੂੰ ਕਹਾਣੀਆਂ ਸੁਣਾ ਦਿਉ ਜਾਂ ਸਾਨੂੰ ਕੋਈ ਚੁਟਕਲੇ ਸੁਣਾ ਦਿਉ ਜੀ, ਅਤੇ ਜਾਂ ਸਾਨੂੰ ਉਹ ਸਵਾਲ ਕਰਾਈ ਜਾਓ ਜਿਹੜੇ ਸਾਨੂੰ ਆਲਰੇਡੀ ਆਉਂਦੇ ਨੇ ਠੀਕ। ਸੋ ਇਹ ਹਾਲ ਸਾਡਾ ਸੰਗਤ ਵਿੱਚ ਇਹ ਹੋ ਗਿਆ। ਗੁਰੂ ਸਾਹਿਬ ਨੇ ਤਾਂ ਗੁਰਬਾਣੀ ਵਿੱਚ ਕਿਹਾ, ਸਤ ਸੰਗਤ ਸਤਿਗੁਰ ਚਟਸਾਲ ਹੈ ਜਿੱਤ ਹਰ ਗੁਣ ਸਿੱਖਾ ਠੀਕ। ਵੀ ਮੈਂ ਜਿੱਦਾਂ ਗੱਲ ਕੀਤੀ ਪਹਿਲੇ ਵੀ ਕਿਸੇ ਐਪੀਸੋਡ ਵਿੱਚ ਕਿ ਸ਼ਾਇਦ 100-125 ਸ਼ਬਦ ਹੋਣਗੇ ਜਿਹੜੇ ਕਿ ਅਸੀਂ ਵਾਰ ਵਾਰ ਸੁਣਦੇ ਆ ਰਹੇ ਹਾਂ, ਅਤੇ ਸਿਲੇਬਸ ਤਾਂ ਅਸੀਂ ਪੂਰਾ ਹੀ ਨਹੀਂ ਕਰਦੇ ਹੋਏ ਜੀ, ਜਿਹਦੇ ਵਿੱਚ ਇੰਨੀਆਂ ਸਿਧਾਂਤਕ ਗੱਲਾਂ ਹੈਗੀਆਂ ਜਿੱਥੇ ਸੰਗਤ ਨੂੰ ਕੋਈ ਝੰਜੋੜਿਆ ਜਾਂਦਾ, ਜਾਂ ਜਿੱਥੇ ਗੁਰੂ ਸਾਹਿਬ ਨੇ ਸੰਗਤ ਨੂੰ ਕੋਈ ਚੀਜ਼ ਦੀ ਉਹਦੇ ਜਿਹੜੇ ਪ੍ਰਚਲਿਤ ਕੰਮ ਨੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਵਿੱਚ ਜਾਂ ਪੈਸੇ ਦੇ ਲਾਲਚ 'ਚ ਪ੍ਰਚਾਰਕ ਗੱਲ ਹੀ ਨਹੀਂ ਕਰਦੇ, ਜਾਂ ਫਿਰ ਜਿਹੜੇ ਉਹ ਕੁਛ ਪ੍ਰਬੰਧਕ ਨੇ ਮੈਂਬਰ ਨੇ ਉਹ ਖੁਦ ਉਹਨਾਂ ਚੀਜ਼ਾਂ ਨੂੰ ਫੋਲੋ ਕਰਦੇ ਨੇ, ਅਤੇ ਉਹ ਪਹਿਲੇ ਹੀ ਪ੍ਰਚਾਰਕ ਨੂੰ ਕਹਿ ਦਿੰਦੇ ਵੀ ਤੁਸੀਂ ਆਪਣੀਆਂ ਗੱਲਾਂ ਨਾ ਕਰੋ, ਨਾ ਨਾ ਕਰੋ। ਸੋ ਇਹ ਜਿਹੜੀ ਜਨਰਲ ਸੰਗਤ ਹੈਗੀ ਹੈ, ਮੈਂ ਸਮਝਦਾ ਕਿ ਜਿਹੜੇ ਪੜ੍ਹੇ ਲਿਖੇ ਨੇ ਉਹ ਇਸ ਚੀਜ਼ ਦਾ ਬੀੜਾ ਚੁੱਕਣ ਕਿ ਜਿਹੜਾ ਪ੍ਰਚਾਰ ਹੈ ਅਸੀਂ ਗੁਰਦੁਆਰੇ ਦੀ ਚਾਰ ਦੀਵਾਰੀਆਂ ਤੋਂ ਬਾਹਰ ਲੈ ਕੇ ਆਈਏ, ਪੜ੍ਹੇ ਲਿਖੇ ਗੁਰਬਾਣੀ ਦੇ ਵਿੱਚ, ਨਾ ਕਿ ਦੁਨਿਆਵੀ ਪੜ੍ਹਾਈ ਦੇ ਵਿੱਚ। ਕਿਉਂਕਿ ਸ਼ਾਇਦ ਅੱਜ ਅਸੀਂ ਦੇਖਦੇ ਹਾਂ ਕਿ ਅਸੀਂ ਭਾਵੇਂ ਕਹਿੰਦੇ ਹਾਂ ਕਿ ਜੀ ਅਨਪੜ੍ਹ ਅਤੇ ਪੜ੍ਹੇ ਲਿਖੇ 'ਚ ਫਰਕ ਹੈਗਾ, ਲੇਕਿਨ ਪੜ੍ਹੇ ਲਿਖੇ ਲੋਕ ਵੀ ਇਹਨਾਂ ਚੀਜ਼ਾਂ 'ਚ ਜ਼ਿਆਦਾ ਗ੍ਰਸਤ ਹੋਏ ਪੈਂਦੇ। ਬਿਲਕੁਲ, ਉਹ ਇਸ ਕਰਕੇ ਕਿਉਂਕਿ ਉਹ ਜਿਹੜੀ ਪੜ੍ਹਾਈ ਹੈ ਸਮਝ ਨਹੀਂ, ਉਹ ਪਦਾਰਥਕ ਪੜ੍ਹਾਈ ਹੈ, ਰਾਈਟ। ਜਿਵੇਂ ਪੜ੍ਹਾਈ ਤਾਂ ਮੈਂ ਵੀ ਬੜੀ ਕੀਤੀ ਹੈ ਜੀ,
ਪਰ ਉਸ ਪੜ੍ਹਾਈ 'ਚ ਇੰਨੀਆਂ ਮੋਟੀਆਂ ਕਿਤਾਬਾਂ ਜਿਹੜੀਆਂ ਪੜ੍ਹੀਆਂ ਉਸ 'ਤੇ ਸਿਰਫ ਇਹ ਲਿਖਿਆ ਕਿ ਸ਼ਿਪ ਓਨਰ ਲਈ ਪ੍ਰੋਫਿਟ ਕਿਵੇਂ ਕਮਾਉਣਾ ਠੀਕ ਅਤੇ ਉਸ 'ਤੇ ਇਹ ਦੱਸਿਆ ਕਿ ਕਾਰਗੋ ਕਿਵੇਂ ਲੋਡ ਕਰਨਾ ਕਾਰਗੋ ਕਿਵੇਂ ਡਿਸਚਾਰਜ ਕਰਨਾ ਜਹਾਜ਼ ਕਿਵੇਂ ਚਲਾਉਣਾ ਰਾਈਟ ਉਹ ਤਾਂ ਥੋੜ੍ਹੀ ਲਿਖਿਆ ਕਿ ਨਿਮਰਤਾ ਬੜੀ ਚੰਗੀ ਚੀਜ਼ ਹੈਗੀ ਹੈ ਜਾਂ ਸੱਚ ਨਹੀਂ ਝੂਠ ਨਹੀਂ ਬੋਲਣਾ ਉੱਥੇ ਤਾਂ ਬਲਕਿ ਹੈ ਕਿ ਕੈਪਟਨ ਸ਼ੁੱਡ ਲੁੱਕ ਆਫਟਰ ਦ ਇੰਟਰਸਟ ਔਫ ਦ ਸ਼ਿਪ ਓਨਰਸ ਅਤੇ ਉਹਦੇ ਗੱਲ ਇਹ ਕਿ ਜਿਹੜੀ ਦੁਨਿਆਵੀ ਪੜ੍ਹਾਈ ਹੈ ਉਹ ਇਸ ਪੜ੍ਹਾਈ ਤੋਂ ਬਿਲਕੁਲ ਵੱਖਰੀ ਹੈਗੀ ਰਾਈਟ ਹੁਣ ਜਿਹੜੀ ਪੜ੍ਹਾਈ ਉਹ ਜਿੱਦਾਂ ਅਸੀਂ ਪਹਿਲੇ ਇੱਕ ਵਾਰ ਕੀਤਾ ਗੱਲ ਕੀਤੀ ਸੀ ਜੇ ਯੁਗ ਚਾਰ ਯਾਰ ਜਾਂ ਹੋਰ ਦਸੂਣੀ ਹੋਏ ਦੁਨਿਆਵੀ ਤੌਰ 'ਤੇ ਜਿਹੜਾ ਮਨੁੱਖ ਬੜਾ ਪ੍ਰਵਾਨ ਹੈ ਉਹ ਜ਼ਰੂਰੀ ਨਹੀਂ ਕਿ ਪਰਮਾਤਮਾ ਦੀ ਨਜ਼ਰਾਂ ਵਿੱਚ ਵੀ ਬੜਾ ਪ੍ਰਵਾਨ ਹੋਵੇ ਠੀਕ ਜਿਹੜੇ ਗੁਣ ਅਸੀਂ ਦੁਨਿਆਵੀ ਤੌਰ 'ਤੇ ਬੜੇ ਐਪਰੀਸ਼ੀਏਟ ਕਰਦੇ ਹਾਂ ਆਮ ਤੌਰ 'ਤੇ ਉਹ ਜ਼ਰੂਰੀ ਨਹੀਂ ਕਿ ਉਹ ਗੁਣ ਜਿਹੜੇ ਨੇ ਉਹ ਪਰਮਾਤਮਾ ਦੀ ਨਜ਼ਰਾਂ ਵਿੱਚ ਪ੍ਰਵਾਨ ਹੋਣ ਠੀਕ ਸੋ ਜਿਹੜੇ ਪੜ੍ਹੇ ਲਿਖੇ ਲੋਕ ਜੋ ਗੁਰਬਾਣੀ ਦੀ ਸਟੱਡੀ ਕਰਨ ਔਰ ਮੈਂ ਸਮਝਦਾ ਕਿ ਇਹਦੇ ਲਈ ਉਹ ਮਿਹਨਤ ਕਰਨ ਕਈ ਵਾਰ ਕੀ ਹੁੰਦਾ ਕਿ ਅਸੀਂ ਸੁਪਰਫਿਸ਼ਲੀ ਪੜ੍ਹ ਲੈਂਦੇ ਹਾਂ ਜਾਂ ਕੋਈ ਛੋਟਾ ਮੋਟਾ ਜਾਂ ਇੱਕ ਸੰਸਥਾ ਬਣਾ ਲਈ ਅਤੇ ਅਸੀਂ ਇਹ ਕੰਮ ਕਰਨ ਲੱਗ ਗਏ ਜੀ ਇਸ ਤਰ੍ਹਾਂ ਨਹੀਂ ਹੈ ਬੜਾ ਮਿਹਨਤ ਦਾ ਕੰਮ ਹੈਗਾ ਔਰ ਮੈਂ ਸਮਝਦਾ ਖਾਲਸਾ ਪੰਥ ਨੂੰ ਜ਼ਿੰਮੇਵਾਰੀ ਦਿੱਤੀ ਹੈ ਸਾਨੂੰ ਗੁਰਦੁਆਰਾ ਕਮੇਟੀਆਂ ਤੋਂ ਅਤੇ ਸ਼੍ਰੋਮਣੀ ਕਮੇਟੀ ਤੋਂ ਇਹਨਾਂ ਤੋਂ ਟੇਕ ਨਾ ਰੱਖਣੀ ਚਾਹੀਦੀ ਪਹਿਲੀ ਗਲਤ ਸੀਗੀ ਅਤੇ ਇਨ ਫਿਊਚਰ ਵੀ ਕਦੀ ਨਹੀਂ ਰੱਖਣੀ ਚਾਹੀਦੀ ਸੋ ਇਹਦੇ 'ਚ ਕਮੀ ਆਪਣੀ ਹੋਈ ਕਿ ਲੋਕ ਜਿਹੜੇ ਨੇ ਸਾਡੇ ਕੋਲੋਂ ਟੁੱਟ ਕੇ ਦੂਸਰੇ ਪਾਸੇ ਨੂੰ ਜਾ ਰਹੇ ਨੇ ਕਿਉਂਕਿ ਉੱਥੇ ਸ਼ਾਇਦ ਉਹਨਾਂ ਨੂੰ ਕਿਸੇ ਹੋਰ ਚੀਜ਼ ਦਾ ਲਾਲਚ ਦਿੱਤਾ ਜਾ ਰਿਹਾ ਜਾਂ ਲੋਕ ਸਮਝਦੇ ਨੇ ਕਿ ਉੱਥੇ ਈਜ਼ੀ ਹੈਗਾ ਕਿਉਂਕਿ ਜਦੋਂ ਅਸੀਂ ਗੁਰ ਸ਼ਬਦ ਦੀ ਵੀ ਗੱਲ ਕਰਦੇ ਹਾਂ ਇੱਥੇ ਵੀ ਕਿਸ ਦਿਨ ਵਿਸਥਾਰ ਵਿੱਚ ਗੱਲਬਾਤ ਕਰਾਂਗੇ ਕਿ ਗੁਰੂ ਸਾਡਾ ਸ਼ਬਦ ਅਸੀਂ ਕਹਿੰਦੇ ਹੈਗੇ ਸ਼ਬਦ ਕਿਵੇਂ ਗੁਰੂ ਹੋ ਸਕਦਾ ਇਹ ਕਈ ਵਾਰ ਲੋਕ ਜਿਹੜੇ ਨੇ ਜਿਹੜੇ ਜੁੜੇ ਹੋਏ ਨੇ ਬਾਬਿਆਂ ਨਾਲ ਉਹ ਗੱਲ ਕਰਦੇ ਨੇ ਅਤੇ ਐਗਜ਼ਾਮਪਲ ਦਿੱਤਾ ਜਾਂਦਾ ਟੀਚਰ ਦਾ ਅਤੇ ਵਿਦਿਆਰਥੀ ਦਾ ਕਿ ਬਈ ਇੱਕ ਲਾਈਵ ਬੰਦੇ ਦੀ ਜ਼ਰੂਰਤ ਹੈ ਤੁਹਾਨੂੰ ਦੱਸਣ ਵਾਸਤੇ ਬਿਲਕੁਲ ਜਦਕਿ ਉਹੀ ਟੀਚਰ ਸ਼ਬਦ ਦਾ ਸਹਾਰਾ ਲੈ ਕੇ ਬੱਚਿਆਂ ਤੱਕ ਉਹੀ ਮੈਸੇਜ ਦੇ ਰਿਹਾ ਬਿਲਕੁਲ ਪਰ ਬਹਰਹਾਲ ਸਵਾਲ ਇਹ ਆ ਗਿਆ ਕਿ ਕਿਉਂਕਿ ਸਾਡੀ ਆਸਥਾ ਇੰਨੀ ਮਜ਼ਬੂਤ ਨਹੀਂ ਹੈਗੀ ਕਿ ਸਾਨੂੰ ਸਮਝ ਨਹੀਂ ਆਉਂਦੀ ਸਾਨੂੰ ਪਕੜ 'ਚ ਨਹੀਂ ਆਉਂਦਾ ਅਤੇ ਅਸੀਂ ਇਸ ਪਾਸੇ ਇੱਧਰ ਉੱਧਰ ਭੱਜਦੇ ਰਹਿੰਦੇ ਬਿਲਕੁਲ ਬਿਲਕੁਲ ਸਹੀ ਗੱਲ ਹੈ ਇਹ ਅਸਲ ਵਿੱਚ ਮੇਰੇ ਖਿਆਲ ਸਾਡੇ ਸਮਝਾਉਣ ਵਿੱਚ ਵੀ ਕਮੀ ਹੈ ਰਾਈਟ ਮੈਂ ਜਿਵੇਂ ਕਿ ਦੱਸਿਆ ਕਿ ਇਹ ਚੀਜ਼ ਨੂੰ ਬੜੀ ਦ੍ਰਿੜਤਾ ਦੇ ਨਾਲ ਗੁਰਦੁਆਰਿਆਂ ਵਿੱਚ ਜ਼ਿਆਦਾ ਬਹੁਤਾ ਸਮਾਂ ਨਾ ਕਥਾ ਕਹਾਣੀਆਂ ਵਿੱਚ ਲਗਾਇਆ ਜਾਂਦਾ ਅਸੀਂ ਸੁਣਦੇ ਹਾਂ ਕਥਾ ਤੁਸੀਂ ਕਦੀ ਧਿਆਨ ਨਾਲ ਸੁਣੋ ਕਈ ਵਾਰ ਜਿਹੜਾ ਉਹ ਮੇਨ ਵਿਸ਼ਾ ਵਸਤੂ ਹੁੰਦੀ ਹੈ ਉਹਤੇ ਤਾਂ ਸਮਾਂ ਸਿਰਫ 5 ਮਿੰਟ ਲਗਾਇਆ ਜਾਂਦਾ ਬਾਕੀ ਇੱਧਰ ਉੱਧਰ ਦੀ ਕਹਾਣੀਆਂ ਸੁਣਾ ਦਿੱਤੀਆਂ ਜਾਂਦੀਆਂ ਹੋਰ ਕਈ ਪ੍ਰਚਾਰਕ ਜਿਹੜੇ ਲੱਗਦਾ ਕਿ ਉਹ ਸ਼ਾਇਦ ਤਿਆਰੀ ਵੀ ਨਹੀਂ ਕਰਦੇ ਕਈ ਜਿਹੜੇ ਰੈਗੂਲਰ ਬੋਲਦੇ ਨੇ ਨਾ ਉਹਨੂੰ ਲੱਗਦਾ ਕਿ ਮੈਨੂੰ ਸਭ ਪਤਾ ਹੀ ਹੈ ਅਤੇ ਉਹ ਉਸ ਤਰ੍ਹਾਂ ਬਿਨਾਂ ਤਿਆਰੀ ਤੋਂ ਬਿਨਾਂ ਕਿਸੇ ਵਿਸ਼ੇ ਤੋਂ ਉਹ ਔਰ ਉਹ ਜਿਹੜੇ ਉਹ ਬੋਲਦੇ ਨੇ ਉੱਧਰੋਂ ਪਤਾ ਲੱਗ ਜਾਂਦਾ ਰਾਈਟ ਅਤੇ ਇਸ ਚੀਜ਼ ਨੂੰ ਕਿਉਂਕਿ ਮੈਂ ਟੀਚਿੰਗ ਲਾਈਨ 'ਚ ਵੀ ਰਿਹਾ ਅਤੇ ਮੈਨੂੰ ਮੈਂ ਉਹ ਟੀਚਿੰਗ ਦੇ ਵੱਲ ਥੋੜ੍ਹਾ ਪੜ੍ਹਿਆ ਸੀ ਵੀ ਕਿਵੇਂ ਟੀਚਿੰਗ ਦੇ ਕਿਹੜੇ ਗੁਣ ਹੁੰਦੇ ਨੇ ਅਤੇ ਉਹ 'ਚ ਇਹ ਗੱਲ ਦੱਸੀ ਸੀ ਕਿ ਬਿਫੋਰ ਯੂ ਗੋ ਟੂ ਐਵਰੀ ਕਲਾਸ ਯੂ ਹੈਵ ਟੂ ਪ੍ਰੀਪੇਅਰ ਯੂ ਹੈਵ ਟੂ ਪ੍ਰੀਪੇਅਰ ਐਬਸੋਲੂਟਲੀ ਚਾਹੇ ਤੁਸੀਂ ਕਲਾਸ ਕਿੰਨੀ ਵਾਰ ਵੀ ਕਿਉਂ ਨਾ ਲਈ ਹੋਵੇ ਤਾਂ ਤੁਹਾਨੂੰ ਹਮੇਸ਼ਾ ਪ੍ਰੀਪੇਅਰ ਕਰਨਾ ਚਾਹੀਦਾ ਰਾਈਟ ਅਤੇ ਇਹ ਗੱਲ ਮੈਂ ਪੱਲੇ ਬੰਨ ਲਈ ਕਿ ਜਦੋਂ ਵੀ ਕੋਈ ਅਗਰ ਕਿਤੇ ਜਾਣਾ ਵੀ ਹੈ ਬੋਲਣਾ ਵੀ ਹੈ ਤਾਂ ਉੱਥੋਂ ਪਹਿਲੇ ਥੋੜ੍ਹੀ ਬਹੁਤ ਸਾਨੂੰ ਤਿਆਰੀ ਜ਼ਰੂਰ ਕਰਨੀ ਚਾਹੀਦੀ ਹੈ ਰਾਈਟ ਸੋ ਬੇਸਿਕਲੀ ਉਹੀ ਗੱਲ ਆ ਗਈ ਕਿ ਅਸੀਂ ਧਰਮ ਨੂੰ ਜਾਂ ਅਸੀਂ ਬਾਣੀ ਨੂੰ ਸਿਰਫ ਇਹੀ ਸਮਝਿਆ ਕਿ ਸਾਡੇ ਪਦਾਰਥ ਪੂਰੇ ਕਰਨ ਵਾਸਤੇ ਅਸੀਂ ਇੱਕ ਟ੍ਰਾਂਜੈਕਸ਼ਨਲ ਮੋਡ ਦੇ ਵਿੱਚ ਸੋਚ ਰੱਖਦੇ ਹਾਂ ਜਦਕਿ ਗੁਰੂ ਸਾਹਿਬ ਸਾਨੂੰ ਉਸ ਵਿੱਚੋਂ ਕੱਢ ਕੇ ਕਹਿ ਰਹੇ ਨੇ ਕਿ ਉਸਦੀ ਰਜ਼ਾ ਵਿੱਚ ਜਦੋਂ ਅਸੀਂ ਜੀਣਾ ਸਿੱਖ ਲਾਂਗੇ ਤਾਂ ਫਿਰ ਸਾਡਾ ਜੀਵਨ ਜਿਹੜਾ ਸੁਹਾਵਣਾ ਹੋ ਬਿਲਕੁਲ ਬਿਲਕੁਲ ਰਾਈਟ ਆਓ ਅਸੀਂ ਅਗਰ ਅੱਗੇ ਚੱਲੀਏ ਕਹਿੰਦੇ ਆਖੇ ਮੰਗੇ ਦੇ ਦਾਤ ਕਰੇ ਦਾਤਾ ਜੀ ਅਸੀਂ ਜੇ ਮੰਗਦੇ ਹਾਂ ਤਾਂ ਉਹ ਪਰਮਾਤਮਾ ਦਿੰਦਾ ਵੀ ਹੈ ਜੀ ਪਰ ਅਗੇਨ ਭੁਲੇਖਾ ਕਈ ਵਾਰ ਸਾਨੂੰ ਹੋਰ ਪੈ ਜਾਂਦਾ ਵੀ ਇਹ ਉਹਦੇ ਕਰਕੇ ਕੰਮ ਹੋਇਆ ਕਿਸੇ ਹੋਰ ਕਰਕੇ ਸੋ ਗੁਰੂ ਸਾਹਿਬ ਸਾਨੂੰ ਇਹ ਇਸ ਗੱਲ ਤੋਂ ਦ੍ਰਿੜ ਕਰਦੇ ਨੇ ਵੀ ਕਾਰਨ ਕਰਤੇ ਵਸ ਹੈ ਜੇ ਕੋਈ ਕੋਇਨਸੀਡੈਂਸ ਵੀ ਹੁੰਦੀ ਹੈ ਜਾਂ ਕੋਈ ਸਬਬ ਵੀ ਬਣਦਾ ਜੀ ਜਾਂ ਕਿਸੇ ਰਾਹੀਂ ਵੀ ਕੰਮ ਹੁੰਦਾ ਤਾਂ ਗੁਰੂ ਸਾਹਿਬ ਕਹਿੰਦੇ ਵੀ ਉਹਦਾ ਕਾਰਨ ਵੀ ਬਣਿਆ ਉਹ ਕਰਤੇ ਦੇ ਵਸ ਵਿੱਚ ਹੈ ਰਾਈਟ ਉਹ ਪਰਮਾਤਮਾ ਹੀ ਸਭ ਕੁਝ ਕਰਨ ਵਾਲਾ ਹੈ ਠੀਕ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀਂ ਕੋਏ ਠੀਕ ਨਾਨਕ ਤਿਸ ਵੱਲ ਹਾਰਨੇ ਜਲ ਥਲ ਮਈਓ ਉਹ ਪਰਮਾਤਮਾ ਕਰਨ ਵੀ ਹੈ ਅਤੇ ਕਾਰਨ ਵੀ ਹੈ ਠੀਕ ਮੰਨੇ ਮਗਨ ਚੱਲੇ ਪਾਉਂਦਾ ਅਸੀਂ ਵਿਚਾਰ ਕਰ ਚੁੱਕੇ ਹਾਂ ਪੰਚਾਂ ਕਾ ਗੁਰ ਏਕ ਧਿਆਨ ਜੀ ਪੰਚ ਜਨ ਉਹੀ ਨੇ ਜਿਹੜੇ ਪ੍ਰਮਾਣਿਤ ਹੁੰਦੇ ਨੇ ਜਿਨ੍ਹਾਂ ਨੇ ਸੁਣੀ ਹੈ ਮੰਨੀ ਹੈ ਉਹਨਾਂ ਦਾ ਧਿਆਨ ਸਿਰਫ ਅਤੇ ਸਿਰਫ ਇੱਕ ਗੁਰੂ ਵਿੱਚ ਹੀ ਆਪਣੇ 'ਚ ਰਹਿੰਦਾ ਉਹਨਾਂ ਦਾ ਧਿਆਨ ਇੱਧਰ ਉੱਧਰ ਨਹੀਂ ਖਿੰਡਦਾ ਜੀ ਵੱਡੀ ਗੱਲ ਜਿਹੜੀ ਅਸੀਂ ਡੋਲਦੇ ਕਿਵੇਂ ਹੈਗੇ ਹਾਂ ਬੇਸਿਕ ਜਿਹੀਆਂ ਗੱਲਾਂ ਨੇ ਮੰਨ ਲਓ ਮੈਂ ਨੌਕਰੀ 'ਤੇ ਲੱਗਾ ਅਤੇ ਫੋਰ ਸਮ ਰੀਜ਼ਨ ਮੇਰੀ ਨੌਕਰੀ ਛੁੱਟ ਗਈ ਹੈ ਜੀ ਬੰਦਾ ਬੜਾ ਵੱਡਾ ਡੋਲਣ ਦਾ ਕਾਰਨ ਹੈਗਾ ਘਰ ਵਿੱਚ ਮੇਰਾ ਕੋਈ ਬੜਾ ਪ੍ਰੇਮੀ ਕੋਈ ਬੱਚਾ ਹੈ ਜੀ ਮੇਰੀ ਪਤਨੀ ਹੈ ਉਹ ਬਿਮਾਰ ਹੋ ਗਈ ਹੈ ਤਾਂ ਬੰਦਾ ਡੋਲ ਜਾਂਦਾ ਜੀ ਜਾਂ ਮੇਰਾ ਕੋਈ ਫਾਈਨੈਂਸ਼ੀਅਲ ਲੌਸ ਹੋ ਗਿਆ ਤਾਂ ਬੰਦਾ ਡੋਲ ਜਾਂਦਾ ਜੀ ਹੁਣ ਮੈਨੂੰ ਇੱਕ ਮੈਂ ਕਿਤਾਬ ਪੜ੍ਹ ਰਿਹਾ ਸੀਗਾ ਵੀ ਜੋਤਿਸ਼ੀ ਜਿਹੜੇ ਨੇ ਕਿੱਦਾਂ ਫਸਾਉਂਦੇ ਨੇ ਉਹ ਬੰਦੇ ਦੇ ਹੱਥ ਫੜਦੇ ਨੇ ਰਾਈਟ ਅਤੇ ਉਹਨਾਂ ਦੇ 3-4 ਸਵਾਲ ਹੁੰਦੇ ਨੇ ਉਹ ਕਹਿਣਗੇ ਹਾਂਜੀ ਭਾਈ ਸਾਹਿਬ ਤੁਸੀਂ ਪੈਸੇ ਤਾਂ ਬੜੇ ਕਮਾਉਂਦੇ ਹੋ ਪਰ ਤੁਹਾਡੇ ਹੱਥ ਵਿੱਚ ਟਿਕਦੇ ਨਹੀਂ ਹੈਗੇ ਹੁਣ ਹਰ ਬੰਦੇ ਨੇ ਭੁਲੇਖਾ ਹੈ ਕਿ ਮੈਂ ਕਮਾਉਣਾ ਬੜਾ ਹੱਥ ਵਿੱਚ ਟਿਕਦਾ ਨਹੀਂ ਹੈਗਾ ਜੀ ਫਿਰ ਉਹ ਦੂਜਾ ਕਹੇਗਾ ਤੁਸੀਂ ਆਪਣੇ ਰਿਸ਼ਤੇਦਾਰ
ਪਰ ਉਹਦੇ ਰਿਵਾਰਡ ਵਿੱਚ ਤੁਹਾਨੂੰ ਉਨਾ ਨਹੀਂ ਮਿਲਦਾ ਜਿੰਨਾ ਤੁਸੀਂ ਡਿਜ਼ਰਵ ਕਰਦੇ ਹੋ। ਹਰ ਮਨੁੱਖ ਨੂੰ ਇਹ ਭੁਲੇਖ ਹੈ ਕਿ ਮੈਂ ਬਹੁਤ ਕੰਮ ਕਰਦਾ ਅਤੇ ਜਿਹਨੂੰ ਪ੍ਰਾਪਤ ਹੋਇਆ ਉਹਦਾ ਇਵੇਜ ਵਿੱਚ। ਹੁਣ ਇਹ ਚੀਜ਼ਾਂ ਨੂੰ ਜਿਹੜੀ ਮਨੁੱਖ ਦੀ ਸਾਈਕੀ ਹੈ ਉਹ ਕਹੇਗਾ ਹਾਂਜੀ ਬਿਲਕੁਲ ਹੈ ਅਤੇ ਮਨੁੱਖ ਅੰਤਰਜਮ ਵੀ ਹੈਗਾ ਅਤੇ ਸਾਰੀਆਂ ਗੱਲਾਂ ਜਾਣਦਾ ਹੈਗਾ। ਰਾਈਟ। ਸੋ ਇਹ ਜਿਹੜੀਆਂ ਸਾਰੀਆਂ ਇਹ ਮਨੁੱਖ ਦੀਆਂ ਕਮਜ਼ੋਰੀਆਂ ਨੇ ਇਹ ਇਸ ਚੀਜ਼ ਨੂੰ ਜਿਹੜੇ ਠੱਗ ਲੋਕ ਨੇ ਐਕਸਪਲੋਇਟ ਕਰਦੇ ਨੇ। ਠੀਕ ਹੈ ਨਾ। ਇਹ ਬੜੇ ਉਹ ਬੜੇ ਸਮਾਰਟ ਲੋਕ ਹੁੰਦੇ ਨੇ, ਉਹ ਸਾਇੰਟੀਫਿਕਲੀ ਐਕਸਪਲੋਇਟ ਕਰਦੇ ਨੇ, ਲੁੱਟਦੇ ਨੇ ਲੋਕਾਂ ਨੂੰ ਜੀ। ਗੁਰੂ ਦੀ ਬਾਣੀ ਪੜ੍ਹ ਕੇ ਜਿਹੜੇ ਬਾਣੀ ਅਸੀਂ ਪੜ੍ਹਦੇ ਹਾਂ ਅਤੇ ਸਾਨੂੰ ਇਹਨਾਂ ਚੀਜ਼ਾਂ ਬਾਰੇ ਅਵੇਅਰਨੈਸ ਹੋ ਜਾਂਦੀ ਹੈ, ਅਸੀਂ ਜਾਗਰੂਕ ਹੋ ਜਾਂਦੇ ਹਾਂ। ਉਹ ਆਪਣੇ ਇਤਿਹਾਸ ਵਿੱਚ ਵੀ ਸਾਖੀ ਆਉਂਦੀ ਹੈ। ਇੱਕ ਜੋਗੀ ਸੀਗਾ, ਉਹਨੇ ਬਾਹਰ ਉਹ ਲੋਟਾ ਜਿਹਾ ਰੱਖਿਆ ਸੀਗਾ ਅਤੇ ਸਾਹਮਣੇ ਲੋਕ ਬੈਠੇ ਸੀ, ਔਖਾ ਮੀਟਦਾ ਸੀ, ਕਹਿੰਦਾ ਮੈਨੂੰ ਸ਼ਿਵਪੁਰੀ ਦੇ ਦਰਸ਼ਨ ਹੋ ਰਹੇ ਨੇ, ਰਾਈਟ, ਮੈਨੂੰ ਬ੍ਰਹਮਪੁਰੀ ਦੇ ਦਰਸ਼ਨ ਹੋ ਰਹੇ ਨੇ। ਫਿਰ ਉਹ ਕਹਿੰਦਾ ਤੁਹਾਡੇ ਪੁਰਖੇ ਉੱਥੇ ਬੈਠੇ ਨੇ, ਉਸ ਪੁਰਖੇ ਨੂੰ ਇਹ ਚਾਹੀਦਾ। ਤਾਂ ਲੋਕ ਉਹ ਦਾਨ ਪਾਈ ਜਾ ਰਹੇ ਸੀਗੇ। ਗੁਰੂ ਸਾਹਿਬ ਉੱਥੇ ਪਹੁੰਚੇ ਅਤੇ ਜਦੋਂ ਉਹ ਸਾਰੇ ਲੋਕਾਂ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਜੋਗੀ ਨੇ ਵੀ ਅੱਖਾਂ ਬੰਦ ਕਰ ਲਈਆਂ, ਗੁਰੂ ਸਾਹਿਬ ਨੇ ਮਰਦਾਨੇ ਨੂੰ ਇਸ਼ਾਰਾ ਕੀਤਾ ਵੀ ਇਹਦਾ ਲੋਟਾ ਚੱਕ ਕੇ ਇਹਦੇ ਪਿੱਛੇ ਰੱਖ ਦੇ। ਠੀਕ। ਉਹ ਜਿਲ੍ਹੇ ਅੱਖਾਂ ਖੋਲੀਆਂ ਦੇਖਿਆ ਉਹ ਲੋਟਾ ਤਾਂ ਸੀਗਾ ਹੀ ਨਹੀਂ ਉੱਥੇ। ਠੀਕ। ਹੁਣ ਉਹ ਰੱਬ ਦਾ ਬੰਦਾ ਥੋੜ੍ਹੀ ਸੀਗਾ, ਉਹਦੇ ਲੋਟਾ ਦੇਖ ਕੇ ਪਰੇਸ਼ਾਨ ਹੋ ਗਿਆ। ਰਾਈਟ। ਉਹ ਕਹਿੰਦਾ ਵੀ ਸੰਤਾਂ ਨਾਲ ਮਸਕਰੀ ਨਹੀਂ ਕਰਨੀ ਚਾਹੀਦੀ, ਇਹਨਾਂ ਨਾਲ ਮਜ਼ਾਕ ਨਹੀਂ ਕਰਨਾ ਚਾਹੀਦਾ, ਮੈਂ ਤੁਹਾਨੂੰ ਸਵਾਹ ਕਰਦਾਂਗਾ, ਮੈਂ ਪਸੰਦ ਕਰਦਾਂਗਾ, ਇਹ ਹੋ ਜਾਏਗਾ ਉਹ ਹੋ ਜਾਏਗਾ। ਹੁਣ ਗੁਰੂ ਸਾਹਿਬ ਉੱਥੇ ਸੀਗੇ, ਕਹਿੰਦੇ ਜੋਗੀ ਜੀ ਤੁਹਾਨੂੰ ਤਾਂ ਤਿੰਨਾਂ ਲੋਕਾਂ ਦਾ ਦਰਸ਼ਨ ਹੋ ਰਹੇ ਨੇ, ਤੁਸੀਂ ਲੋਟਾ ਵੀ ਲੱਭ ਲਓ ਕਿਤੇ ਨਾ ਕਿਤੇ ਪਿਆਉਣਾ। ਉੱਥੇ ਲੋਕਾਂ ਨੂੰ ਫਿਰ ਅਹਿਸਾਸ ਹੋਇਆ, ਗਿਆਨ ਆਇਆ ਅਤੇ ਜੋਗੀ ਵੀ ਫਿਰ ਉਹਨੂੰ ਮਹਿਸੂਸ ਹੋਇਆ ਕਿ ਇਹ ਕਿਸ ਪਾਸੇ ਤੁਰਿਆ ਅਤੇ ਉਹ ਸਮਝ ਗਿਆ ਕਿ ਇਹ ਕੋਈ ਮਹਾਂਪੁਰਸ਼ ਨੇ ਅਤੇ ਉਹਦੇ ਚਰਨਾਂ 'ਚ ਡਿੱਗ ਗਿਆ। ਸੋ ਬੇਸਿਕਲੀ ਸਿੱਖ ਧਰਮ ਜੋ ਹੈ ਗਿਆਨ ਦਾ ਰਾਹ ਹੈ, ਨਾ ਕਿ ਅੰਧ ਵਿਸ਼ਵਾਸ ਦਾ। ਅੰਧ ਵਿਸ਼ਵਾਸ ਤਾਂ ਬਿਲਕੁਲ ਨਹੀਂ ਹੈਗਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸ ਨੂੰ ਅੱਗੇ ਆਉਣ ਵਾਲੇ ਪ੍ਰੋਗਰਾਮ ਵਿੱਚ ਗੁਰੂ ਸਾਹਿਬ ਸਾਨੂੰ ਕੀ ਉਪਦੇਸ਼ ਕਰ ਰਹੇ ਨੇ ਇਸ ਦੀ ਸਾਂਝ ਪਾਵਾਂਗੇ। ਧੰਨਵਾਦ ਇੱਥੇ ਆ ਕੇ ਸਾਡੇ ਨਾਲ ਗੱਲਬਾਤ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਤੁਹਾਡੇ ਕੋਲ ਵੀ ਜੇਕਰ ਕੋਈ ਸਵਾਲ ਹੋਏ ਤਾਂ ਸਾਡੇ ਤੱਕ ਜ਼ਰੂਰ ਪਹੁੰਚ ਕਰਨਾ 604-603-5555 ਜਾਂ ਫਿਰ ਈਮੇਲ ਜ਼ਰੀਏ ਸੰਪਰਕ ਬਣਾ ਸਕਦੇ ਹੋ letstalkjoytv@gmail.com। ਲੈਣਾ ਆ ਗਿਆ, ਫਿਰ ਮੁਲਾਕਾਤ ਕਰਾਂਗੇ। ਤਦ ਤੱਕ ਗੁੱਡ ਬਾਏ।